A very good morning, dear students. So, for today, we are going to learn the long question and answers of our story number 4, that is a street scene. So, the first question is beta, describe in your own words the incident described in the chapter A Street Scene. ਕਹਿੰਦੇ ਜਿਹੜਾ ਇਨਸੀਡੈਂਟ ਸਟਰੀਟ ਸੀਨ ਚੈਪਟਰ ਦੇ ਵਿੱਚ ਦੱਸਿਆ ਹੋਇਆ ਵਾ ਉਹਨੂੰ ਆਪਾਂ ਡਿਸਕ੍ਰਾਈਬ ਕਰਨਾ ਵਾ ਸੋ ਦੀ ਆਨਸਰ ਇਜ਼ ਦ ਇਨਸੀਡੈਂਟ ਡਿਸਕ੍ਰਾਈਬਡ ਇਨ ਦਿਸ ਚੈਪਟਰ ਟੁੱਕ ਪਲੇਸ ਇਨ ਦੀ ਸਟਰੀਟ ਆਫ ਪੈਰਿਸ ਜਿਹੜਾ ਇਨਸੀਡੈਂਟ ਇਸ ਚੈਪਟਰ ਦੇ ਵਿੱਚ ਦੱਸਿਆ ਹੋਇਆ ਵਾ ਉਹ ਪੈਰਿਸ ਦੀ ਇੱਕ ਗਲੀ ਦੇ ਵਿੱਚ ਹੋਇਆ ਇਟ ਵਾਸ ਵਨ ਆਫ ਦੀ ਪੂਰੈਸਟ ਪਾਰਟਸ ਆਫ ਪੈਰਿਸ ਇਹ ਪੈਰਿਸ ਦੇ ਸਭ ਤੋਂ ਗਰੀਬ ਹਿੱਸਿਆਂ ਦੇ ਵਿੱਚੋਂ ਇੱਕ ਸੀ ਦ ਪੀਪਲ ਹੂ ਲਿਵਡ ਇਨ ਦਿਸ ਸਟਰੀਟ ਜਿਹੜੇ ਲੋਕ ਇਸ ਗਲੀ ਦੇ ਵਿੱਚ ਰਹਿੰਦੇ ਸੀ ਵਰ ਵੈਰੀ ਪੂਅਰ ਉਹ ਬਹੁਤ ਗਰੀਬ ਸਨ ਦੇ ਹੈਡ ਫੈਮਿਨਸਡ ਫੇਸਿਸ ਉਹਨਾਂ ਦੇ ਜਿਹੜੇ ਫੇਸ ਸੀਗੇ ਉਹ ਭੁੱਖ ਨਾਲ ਦਿਖ ਰਹੇ ਸੀ ਕਿ ਕਿੰਨੀ ਭੁੱਖ ਆ ਉਹਨਾਂ ਦੇ ਅੰਦਰ ਮਤਲਬ ਕਿ ਬਹੁਤ ਹੀ ਜ਼ਿਆਦਾ ਉਹ ਲੋਕ ਕੀ ਸੀਗੇ ਰਾਜੇ ਗਰੀਬ ਸੀਗੇ ਹੰਗਰ ਸੀਮਡ ਟੂ ਬੀ ਰਿਟਨ ਔਨ ਐਵਰੀ ਫੇਸ ਜਿਹੜੀ ਭੁੱਖ ਆ ਉਹ ਉਹਨਾਂ ਦੇ ਫੇਸ ਦੇ ਉੱਪਰ ਦੇਖੀ ਜਾ ਸਕਦੀ ਸੀ Once a cask of wine was being taken out of a cart in the street. ਇੱਕ ਵਾਰ ਕੀ ਆ ਇੱਕ ਵਾਈਨ ਦਾ ਕਾਸਕ ਢੋਲ ਇੱਕ ਕਾਰਟ ਦੇ ਉੱਪਰ ਰੇੜੀ ਦੇ ਉੱਪਰ ਲਿਜਾਂਦਾ ਜਾ ਰਿਹਾ ਸੀ ਇਸ ਦੀ ਸ਼ਾਪ ਤੱਕ the cask dropped on the ground and was broken. ਜਿਹੜਾ ਕਾਸਕ ਆ ਉਹ ਕਿੱਥੇ ਡਿੱਗ ਗਿਆ ਰਾਜੇ ਉਹ ਗਰਾਊਂਡ ਦੇ ਉੱਪਰ ਡਿੱਗ ਗਿਆ ਠੀਕ ਹੈ ਤੇ ਟੁੱਟ ਗਿਆ ਦ ਰੈੱਡ ਵਾਈਨ ਬਿਗੇਨ ਟੂ ਰਨ ਓਵਰ ਦੀ ਰਫ ਸਟੋਨਸ ਜਦੋਂ ਉਹ ਟੁੱਟਿਆ ਉਹਦੇ ਕੁੰਡੇ ਟੁੱਟੇ ਤਾਂ ਜਿਹੜੀ ਉਹਦੇ ਵਿੱਚ ਰੈੱਡ ਕਲਰ ਦੀ ਵਾਈਨ ਸੀ ਉਹ ਸਾਰੀ ਗਲੀ ਦੇ ਵਿੱਚ ਡੁੱਲ ਗਈ ਆਲ ਦੀ ਪੀਪਲ ਨੀਅਰ ਬਾਈ ਲੈਫਟ ਦੇਅਰ ਵਰਕ ਲੋਕ ਜਿਹੜਾ ਵੀ ਕੰਮ ਕਰ ਰਹੇ ਸੀਗੇ ਨੇੜੇ ਤੇੜੇ ਦੇ ਉਹਨਾਂ ਨੇ ਸਾਰਾ ਕੰਮ ਛੱਡ ਦਿੱਤਾ ਦੇ ਰੈਨ ਟੂ ਦੀ ਸਪੌਟ ਟੂ ਡਰਿੰਕ ਦਾ ਵਾਈਨ ਉਹ ਉਸ ਜਗ੍ਹਾ ਵੱਲ ਭੱਜੇ ਅਤੇ ਵਾਈਨ ਪੀਣੀ ਉਹਨਾਂ ਨੇ ਸਟਾਰਟ ਕਰ ਦਿੱਤੀ ਮਤਲਬ ਕਿ ਉਹ ਵਾਈਨ ਪੀਣਾ ਚਾਹੁੰਦੇ ਸੀ ਕਿਉਂਕਿ ਇੰਨੀ ਜ਼ਿਆਦਾ ਉੱਥੇ ਭੁੱਖ ਸੀਗੀ ਕਿਉਂਕਿ ਉਹਨਾਂ ਨੂੰ ਕੁਝ ਖਾਣ ਪੀਣ ਨੂੰ ਨਹੀਂ ਮਿਲਦਾ ਸੀ ਉਸ ਗਲੀ ਦੇ ਵਿੱਚ ਸਮ ਆਫ ਦੈਮ ਨੈਲਟ ਡਾਊਨ ਕਈ ਉਹਨਾਂ ਵਿੱਚੋਂ ਝੁਕ ਗਏ ਦੇ ਟਰਾਈਡ ਟੂ ਗੈਦਰ ਦਾ ਵਾਈਨ ਇਨ ਦੇਅਰ ਹੈਂਡਸ ਕਈਆਂ ਨੇ ਕੋਸ਼ਿਸ਼ ਕੀਤੀ ਵੀ ਆਪਦੇ ਹੱਥਾਂ ਦੇ ਵਿੱਚ ਵਾਈਨ ਨੂੰ ਇਕੱਠੀ ਕਰ ਲੈਣ ਸਮ ਬ੍ਰੌਟ ਮਗਸ ਐਂਡ ਟਰਾਈਡ ਟੂ ਫਿਲ ਦੈਮ ਕਈਆਂ ਨੇ ਕੀ ਕਹਿੰਦੇ ਮਗਸ ਕੱਪ ਲੈ ਕੇ ਆਉਂਦੇ ਤੇ ਉਹ ਭਰ ਲਏ others dipped their handkerchiefs and squeezed them in the mouths of their children ਬਾਕੀਆਂ ਨੇ ਕੀ ਕੀਤਾ ਰਾਜੇ ਕਹਿੰਦੇ ਡਿਪਟ ਹੁੰਦਾ ਭਰ ਲਿਆ ਉਹਨਾਂ ਨੇ ਅਤੇ ਜਿਹੜੇ ਆਪਦੇ ਬੱਚੇ ਸੀਗੇ ਉਹਨਾਂ ਦੇ ਮੂੰਹ ਦੇ ਵਿੱਚ ਉਸ ਚੀਜ਼ ਨੂੰ ਸਕਵੀਜ਼ ਕੀਤਾ ਨਿਚੋੜਿਆ ਸਟਿਲ ਅਦਰਸ ਲਿਕਡ ਦੀ ਕਾਸਕ ਪੀਸਸ ਬਾਕੀਆਂ ਨੇ ਜਿਹੜੇ ਕਾਸਕ ਦੇ ਪੀਸ ਸੀਗੇ ਉਹਨਾਂ ਨੂੰ ਲਿਕ ਕਰਨਾ ਸਟਾਰਟ ਕਰ ਦਿੱਤਾ ਇਨ ਦੀ ਈਗਰਨੈਸ ਟੂ ਟੇਕ ਅਪ ਦ ਵਾਈਨ ਕਹਿੰਦੇ ਇਸ ਤਰ੍ਹਾਂ ਇਹ ਉਤਸੁਕਤਾ ਦੇ ਵਿੱਚ ਵਾਈਨ ਨੂੰ ਪੀਣ ਦੇ ਲਈ these poor people collected quite a bit of mud also ਇਹਨਾਂ ਨੇ ਮੱਡ ਹੁੰਦੀ ਹੈ ਮਿੱਟੀ ਕਹਿੰਦੇ ਵਾਈਨ ਦੇ ਨਾਲ ਥੋੜੀ ਬਹੁਤੀ ਜਿਹੜੀ ਮਿੱਟੀ ਆ ਉਹ ਵੀ ਇਕੱਠੀ ਕਰ ਲਈ ਨੈਕਸਟ ਕਰਦੇ ਆ ਬੱਚੇ ਇਹਦੇ ਨਾਲ ਹੀ ਹਾਂਜੀ ਓਕੇ the people who were drinking wine were full of joy ਕਹਿੰਦੇ ਜਿਹੜੇ ਲੋਕ ਡਰਿੰਕ ਕਰ ਰਹੇ ਸੀ ਵਾਈਨ ਨੂੰ ਉਹ ਕੀ ਸੀਗੇ ਉਦੋਂ ਬਹੁਤ ਜ਼ਿਆਦਾ ਖੁਸ਼ ਸੀਗੇ they embraced each other embraced ਕੀ ਹੁੰਦਾ ਵਾ ਗਲੇ ਲਗਾਉਣਾ ਉਹਨਾਂ ਨੇ ਇੱਕ ਦੂਸਰੇ ਨੂੰ ਗਲੇ ਲਗਾਇਆ some men and women started dancing ਕਈ ਆਦਮੀ ਅਤੇ ਔਰਤਾਂ ਨੇ ਡਾਂਸ ਕਰਨਾ ਵੀ ਸਟਾਰਟ ਕਰ ਦਿੱਤਾ but when all wine was gone ਪਰ ਜਦੋਂ ਸਾਰੀ ਵਾਈਨ ਖਤਮ ਹੋ ਗਈ sadness came there once again sadness ਉੱਥੇ ਦੁਬਾਰੇ ਦੇਖਣ ਨੂੰ ਮਿਲੀ the people went back to their places of work ਜਿਹੜੇ ਲੋਕ ਆ ਉਹ ਵਾਪਸ ਚਲੇ ਗਏ ਜੋ ਵੀ ਆਪਦਾ ਕੰਮ ਕਰਦੇ ਸੀ ਉੱਥੇ There was a tall man in the street. ਉਸ ਸਟਰੀਟ ਦੇ ਵਿੱਚ ਇੱਕ ਲੰਬਾ ਵਿਅਕਤੀ ਰਹਿੰਦਾ ਸੀ He dipped his finger in the mud. ਉਹਨੇ ਮੱਡ ਦੇ ਵਿੱਚ ਆਪਦੀ ਉਂਗਲ ਡੁਬੋਈ and made red with wine ਜਿਹੜੀ ਕਿ ਮੱਡ ਕੀ ਆ ਮਿੱਟੀ ਕੀ ਆ ਰੈੱਡ ਕਲਰ ਦੀ ਹੋ ਚੁੱਕੀ ਸੀ ਵਾਈਨ ਦੇ ਕਰਕੇ He wrote on the wall 5 big letters blood. ਉਹਨੇ ਵਾਈਨ ਦੇ ਉੱਪਰ ਉਹਨੇ ਵਾਲ ਦੇ ਉੱਪਰ 5 ਅੱਖਰ ਲਿਖੇ ਜੋ ਕਿ ਕੀ ਸੀ blood. Okay, his action indicated that the days of bloody revolution were soon to come. ਉਹਦੇ ਕਹਿਣ ਦਾ ਮਤਲਬ ਕੀ ਸੀਗਾ ਕਿ ਜਿਹੜੀ bloody revolution ਆ ਮਤਲਬ ਕਿ ਇੱਕ ਦਿਨ ਖੂਨ ਵਾਲਾ ਵਿਦਰੋਹ ਜ਼ਰੂਰ ਹੋਊਗਾ the owner of the wine shop saw the tall man writing these letters. ਜਿਹੜਾ ਓਨਰ ਸੀਗਾ ਉਹਨੇ ਕੀ ਦੇਖਿਆ ਕਿ ਜਿਹੜਾ ਓਨਰ ਕਾਹਦਾ ਸੀਗਾ ਰਾਜੇ ਵਾਈਨ ਸ਼ਾਪ ਦਾ ਉਹਨੇ ਕੀ ਦੇਖਿਆ ਕਿ ਇਹਨੇ ਕੀ ਲਿਖਿਆ ਵਾ ਵਾਲ ਦੇ ਉੱਪਰ ਬਲੱਡ ਲਿਖਿਆ ਹੀ ਸਕੋਲਡਡ ਦੀ ਮੈਨ ਸਕੋਲਡਡ ਹੁੰਦਾ ਵਾ ਰਾਜੇ ਕਿਸੇ ਨੂੰ ਝਿੜਕਣਾ ਫॉर ਡੂਇੰਗ ਸੋ ਹੀ ਪਿਕਡ ਸਮ ਮਡ ਐਂਡ ਸਮੀਅਰਡ ਇਟ ਓਵਰ ਦੀ ਵਰਡ ਸਮੀਅਰਡ ਹੁੰਦਾ ਵਾ ਲਿਵੀਅਰ ਦਿੱਤਾ ਸਾਫ਼ ਕਰ ਦੇਣਾ ਉਹਨੇ ਕੀ ਕੀਤਾ ਥੋੜਾ ਚਿੱਕੜ ਚੱਕਿਆ ਮਿੱਟੀ ਚੱਕੀ ਅਤੇ ਜਿੱਥੇ ਉਹਨੇ ਬਲੱਡ ਲਿਖਿਆ ਸੀ ਉਹਦੇ ਉੱਪਰ ਉਹਨੇ ਉਹ ਮਾਰ ਦਿੱਤਾ ਜਿਹਦੇ ਨਾਲ ਉਹ ਸਭ ਮਿਟ ਗਿਆ ਲੁਕ ਗਿਆ all right so this was the first question now we will learn the second question all right
So, okay, describe the place where the cask of wine was dropped and broken as depicted in the chapter of street scene. Now what you have to do, beta, these both questions are interrelated and the sentences as well as the answer is the same. There is only a few lines which are different from the first question. So that's why we are going to learn two long answer type question in one day. So the place where cask of wine was dropped and broken was a street in Paris. ਕਹਿੰਦੇ ਉਹ ਜਗ੍ਹਾ ਜਿੱਥੇ ਕਿ ਵਾਈਨ ਦਾ ਜਿਹੜਾ ਇੱਕ ਕੀ ਆ ਕਾਸਕ ਆ ਉਹ ਡਿੱਗ ਗਿਆ ਸੀ ਤੇ ਟੁੱਟ ਗਿਆ ਸੀ, ਉਹ ਜਗ੍ਹਾ ਕਿੱਥੇ ਸੀਗੀ ਰਾਜੇ? ਪੈਰਿਸ ਦੀ ਇੱਕ ਸਟਰੀਟ ਦੇ ਵਿੱਚ, ਗਲੀ ਦੇ ਵਿੱਚ। ਇਟ ਵਾਸ ਵਨ ਆਫ ਦੀ ਪੂਅਰੈਸਟ ਪਾਰਟਸ ਆਫ ਪੈਰਿਸ। ਇਹ ਪੈਰਿਸ ਦੇ ਸਭ ਤੋਂ ਗਰੀਬ ਹਿੱਸਿਆਂ ਵਿੱਚੋਂ ਇੱਕ ਸੀ। ਦੀ ਪੀਪਲ ਹੂ ਲਿਵਡ ਇਨ ਦਿਸ ਸਟਰੀਟ ਵਰ ਵੈਰੀ ਪੂਅਰ। ਜਿਹੜੇ ਲੋਕ ਇਸ ਸਟਰੀਟ ਦੇ ਵਿੱਚ ਰਹਿੰਦੇ ਸੀ ਉਹ ਬਹੁਤ ਜ਼ਿਆਦਾ ਗਰੀਬ ਸੀ। ਸਿਮਿਲਰ ਲਾਈਨਸ, ਦੇ ਹੈਡ ਫੈਮਿਨਿਸਡ ਫੇਸਿਸ। Hunger seemed to be written on their faces. They were too poor to buy even a cup of wine. Wine was a thing of luxury for them. So I didn't translate them because we have already translated it in the first question. ਕਹਿੰਦੇ ਜਿਹੜੀ ਭੁੱਖ ਆ ਉਹਨਾਂ ਦੇ ਫੇਸ ਦੇ ਉੱਪਰ ਦੇਖਣ ਨੂੰ ਮਿਲਦੀ ਸੀ। ਉੱਥੇ ਹਰੇਕ ਚੀਜ਼ ਜੋ ਵੀ ਉਹਨਾਂ ਨੂੰ ਮਿਲਦਾ ਸੀ ਉਹ ਕੀ ਸੀ? ਜਿਵੇਂ ਕਿ ਉਹਨਾਂ ਨੂੰ ਵਾਈਨ ਮਿਲੀ ਸੀ, ਹੈ ਨਾ, ਵਾਈਨ ਡੁੱਲ ਗਈ ਸੀ। ਉਹਨਾਂ ਨੂੰ ਜਦੋਂ ਵਾਈਨ ਦੇਖਣ ਨੂੰ ਮਿਲੀ ਤਾਂ ਉਹ ਉਹਨਾਂ ਨੂੰ ਇੱਦਾਂ ਲੱਗੀ ਕਿ ਜਿਵੇਂ ਉਹਨਾਂ ਦੇ ਲਈ ਲਗਜ਼ਰੀ ਹੁੰਦੀ ਆ। ਲਗਜ਼ਰੀ ਕੀ ਹੋ ਗਿਆ ਰਾਜੇ? ਇੱਕ ਤਰੀਕੇ ਦਾ ਖਜ਼ਾਨਾ। Next, second paragraph, there were some shops in the streets. ਉਹ ਜਿਹੜੀ ਸਟਰੀਟ ਆ ਉਹਦੇ ਵਿੱਚ ਕਈ ਸ਼ਾਪਸ ਵੀ ਸਨ। These shops didn't sell beautiful or costly things. ਇਹ ਜਿਹੜੀਆਂ ਸ਼ਾਪਸ ਨੇ ਕੋਈ ਸੁੰਦਰ ਜਾਂ ਫਿਰ ਮਹਿੰਗੀਆਂ ਚੀਜ਼ਾਂ ਨਹੀਂ ਇਹਦੇ ਉੱਪਰ ਵੇਚਦੇ ਸਨ। They contained only bad meat and bread. ਉੱਥੇ ਬੁਰਾ ਜਿਹੜਾ ਮੀਟ ਆ ਤੇ ਬ੍ਰੈਡ ਉਹੀ ਮਿਲਦਾ ਸੀ। There was nothing bright in the street. ਇਹ ਜਿਹੜੀ ਸਟਰੀਟ ਆ ਇਹਦੇ ਵਿੱਚ ਕੁਝ ਵੀ ਬ੍ਰਾਈਟ ਨਹੀਂ ਸੀ, ਵਧੀਆ ਨਹੀਂ ਸੀ। The only bright thing were the tools and weapons sold by some shops. ਜਿਹੜੀਆਂ ਚੀਜ਼ਾਂ ਕੁਝ ਬ੍ਰਾਈਟ ਸੀਗੀਆਂ ਉਹ ਕੀ ਸੀਗੀਆਂ? ਸਿਰਫ ਵੈਪਨਸ ਤੇ ਇਸ ਤੋਂ ਇਲਾਵਾ ਹੋਰ ਕੀ ਸੀਗੇ? ਕੁਝ ਟੂਲਸ, ਹਥਿਆਰ। These weapons were very deadly. ਇਹ ਜਿਹੜੇ ਵੈਪਨਸ ਸੀਗੇ ਬਹੁਤ ਹੀ ਡੈਡਲੀ ਸੀ, ਮੀਨਸ ਕਿ ਖਤਰਨਾਕ ਸੀ। They seemed to be waiting for the time of revolution. ਇਹ ਇੱਦਾਂ ਲੱਗਦੇ ਸੀ ਕਿ ਜਿਵੇਂ ਇਹ ਹਥਿਆਰ ਟਾਈਮ ਆਫ ਰੈਵੋਲੂਸ਼ਨ ਦੇ ਲਈ ਵੇਟ ਕਰ ਰਹੇ ਹੋਣ। ਹਾਂਜੀ, ਨੈਕਸਟ ਕਰਦੇ ਹਾਂ ਬੱਚੇ, ਥਰਡ ਪੈਰਾਗ੍ਰਾਫ। In the street, gloom seemed more natural than sunshine. ਗਲੂਮ ਕੀ ਹੋ ਗਿਆ ਰਾਜੇ? ਹਨੇਰਾ। ਕਹਿੰਦੇ ਇਹਦੇ ਵਿੱਚ ਜਿਹੜਾ ਹਨੇਰਾ ਵਾ ਗਲੀ ਦੇ ਵਿੱਚ ਉਹ ਜ਼ਿਆਦਾ ਕੀ ਕਰਦਾ ਸੀਗਾ? ਲੱਗਦਾ ਸੀ ਨੈਚੁਰਲ। ਕਾਹਦੇ ਨਾਲੋਂ? ਸਨਸ਼ਾਈਨ ਦੇ ਨਾਲੋਂ, ਸੂਰਜ ਚੜ੍ਹਨ ਦੇ ਨਾਲੋਂ। ਜੋਏ ਐਂਡ ਲਾਫਟਰ ਸੀਮਡ ਆਊਟ ਆਫ ਦੀ ਪਲੇਸ ਹੇਅਰ। ਉੱਥੋਂ ਖੁਸ਼ੀ ਸਾਰੀ ਜਾ ਚੁੱਕੀ ਸੀ। ਵਨਸ ਅ cask of wine was being taken out of a cart in the street. ਇੱਕ ਵਾਰ ਇੱਕ ਰੇੜੀ ਦੇ ਉੱਪਰ ਕੀ ਲਿਜਾਇਆ ਜਾ ਰਿਹਾ ਸੀਗਾ? ਇੱਕ ਕਾਸਕ ਲੈ ਕੇ ਜਾ ਰਹੇ ਸੀਗੇ ਵਾਈਨ ਦਾ। The cask dropped on the ground and was broken. ਜਿਹੜਾ ਕਾਸਕ ਆ ਉਹ ਗਰਾਊਂਡ ਦੇ ਉੱਪਰ ਡਿੱਗ ਗਿਆ ਅਤੇ ਟੁੱਟ ਗਿਆ। The red wine began to run over the rough stones. ਇਸ ਤਰ੍ਹਾਂ ਜਿਹੜੀ ਰੈੱਡ ਵਾਈਨ ਆ ਉਹ ਕਿੱਥੇ ਜਾਣ ਲੱਗੀ? ਉਹ ਜਿਹੜੇ ਰਫ ਸਟੋਨਸ ਸੀਗੇ ਉਹਦੇ ਵਿੱਚ ਦੀ ਜਾਣ ਲੱਗੀ। All the people nearby left their work. ਸਾਰੇ ਲੋਕਾਂ ਨੇ ਆਪਦਾ ਕੰਮ ਛੱਡ ਦਿੱਤਾ। They ran to drink the wine. ਕਿਉਂਕਿ ਉਹ ਵਾਈਨ ਨੂੰ ਡਰਿੰਕ ਕਰਨਾ ਚਾਹੁੰਦੇ ਸਨ। The way these poor people behaved tells us their utter poverty. ਅਟਰ ਹੁੰਦਾ ਵਾ ਪੂਰਨ, ਕੰਪਲੀਟਲੀ। ਕਹਿੰਦੇ ਜਿਸ ਤਰ੍ਹਾਂ ਇਹ ਲੋਕਾਂ ਨੇ ਬਿਹੇਵ ਕੀਤਾ ਇਹਦੇ ਤੋਂ ਆਪਾਂ ਨੂੰ ਪਤਾ ਲੱਗਦਾ ਵਾ ਕਿ ਉੱਥੇ ਕਿੰਨੀ ਜ਼ਿਆਦਾ ਗਰੀਬੀ ਸੀ। In the eagerness to take up the wine, eagerness ਕੀ ਹੁੰਦੀ ਹੈ ਰਾਜੇ? ਉਤਸੁਕਤਾ। ਕਹਿੰਦੇ ਉਤਸੁਕਤਾ ਦੇ ਵਿੱਚ ਵਾਈਨ ਨੂੰ ਲੈਣ ਦੇ ਲਈ they collected quite a bit of mud also. ਉਹਨਾਂ ਨੇ ਕਾਲੀ ਕਾਲੀ ਦੇ ਵਿੱਚ ਵਾਈਨ ਦੇ ਨਾਲ ਨਾਲ ਥੋੜ੍ਹੀ ਬਹੁਤੀ ਜਿਹੜੀ ਮਿੱਟੀ ਸੀ ਉੱਥੇ ਉਹ ਵੀ ਇਕੱਠੀ ਕਰ ਲਈ। ਲਾਸਟ ਲਾਈਨਸ ਬੇਟਾ, this incident brought a little joy in the sad life of these poor people. ਇਸ ਤਰ੍ਹਾਂ ਜਿਹੜਾ ਇਹ ਇਨਸੀਡੈਂਟ ਹੋਇਆ ਸੀ ਇਹਦੇ ਕਰਕੇ ਕੁਝ ਸਮੇਂ ਦੇ ਲਈ ਉਹ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਆਈ। ਬਟ ਆਫਟਰ ਇਟ, ਪਰ ਇਸ ਤੋਂ ਬਾਅਦ there was sadness once again. ਦੁਬਾਰ ਤੋਂ ਉੱਥੇ ਸੈਡਨੈਸ ਫੈਲ ਗਈ। ਦਿਸ ਚੈਪਟਰ ਗਿਵਸ ਅ ਕਲੀਅਰ ਪਿਕਚਰ ਆਫ ਪੋਵਰਟੀ ਆਫ ਪੀਪਲ ਲਿਵਿੰਗ ਇਨ ਦਿਸ ਪਾਰਟ ਆਫ ਪੈਰਿਸ। ਇਸ ਤਰ੍ਹਾਂ ਇਹ ਚੈਪਟਰ ਤੋਂ ਆਪਾਂ ਨੂੰ ਕਲੀਅਰਲੀ ਪਤਾ ਲੱਗਦਾ ਕਿ ਜਿਹੜੇ ਲੋਕ ਆ ਉਹ ਜਿਹੜੀ ਪੈਰਿਸ ਦੀ ਇਹ ਗਲੀ ਦੇ ਵਿੱਚ ਰਹਿੰਦੇ ਸੀ, ਸੇਂਟ ਐਂਟੋਨੀ, ਉਹ ਕਿੰਨੇ ਸੀਗੇ? ਬਹੁਤ ਹੀ ਜ਼ਿਆਦਾ ਗਰੀਬ ਸੀਗੇ। ਆਲ ਰਾਈਟ, so these were the two long answer type questions which we have learned today. Now what you have to do, just learn these questions as well as also write these on your fair notebooks. All right beta, God bless you.